ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੈਰੋ ਮਹੱਲਾ ਪੰਜਵਾ ਕੋਟ ਬਿਸਨ ਕੀਨੇ ਅਵਤਾਰ ਕੋਟ ਬ੍ਰਹਮੰਡ ਜਾਕੇ ਧਰਮਸਾਲ ਕੋਟ ਮਹੇਸ ਉਪਾਏ ਸਮਾਏ ਕੋਟ ਬ੍ਰਹਮੇ ਜਗ ਸਾਜਣ ਲਾਏ ਐਸੋ ਧਣੀ ਗੋਵਿੰਦ ਹਮਾਰਾ ਬਰਨ ਨਾ ਸਕੋ ਗੁਣ ਵਿਸਥਾਰਾ ਰਹਾ ਕੋਟ ਮਾਇਆ ਜਾ ਕੈ ਸੇਵ ਕਾਏ ਕੋਟ ਜੀ ਜਾਕੀ ਸਹਜਾਏ ਕੋਟ ਉਪਾਰ ਜਨਾ ਤੇਰੇ ਅੰਗ ਕੋਟ ਭਗਤ ਬਸਤ ਹਰ ਸੰਗ ਕੋਟ ਛਤਰਪਤ ਕਰਤ ਨਮਸਕਾਰ ਕੋਟ ਇੰਦਰ ਠਾਡੇ ਹੈ ਦੁਆਰ ਕੋਟ ਬੈਕੁੰਠ ਜਾ ਕੀ ਦ੍ਰਿਸ਼ਟੀ ਮਾਹੇ ਕੋਟ ਨਾਮ ਜਾ ਕੀ ਕੀਮਤ ਨਾਹੇ ਕੋਟ ਪੂਰੀਅਤ ਹੈ ਜਾ ਕੈ ਨਾਦ ਕੋਟ ਅਖਾਰੇ ਚਲਤ ਬਿਸਮਾਦ ਕੋਟ ਸਕਤ ਸ਼ਿਵ ਆਗਿਆਕਾਰ ਕੋਟ ਜੀ ਦੇਵ ਆਧਾਰ ਕੋਟ ਤੀਰਥ ਜਾ ਕੇ ਚਰਨ ਮਝਾਰ ਕੋਟ ਪਵਿੱਤਰ ਜਪਤ ਨਾਮ ਚਾਰ ਕੋਟ ਪੂਜਾਰੀ ਕਰਤੇ ਪੂਜਾ ਕੋਟ ਵਿਸਥਾਰਨ ਅਵਰਨਾ ਦੂਜਾ ਕੋਟ ਮਹਿਮਾ ਜਾ ਕੀ ਨਿਰਮਲ ਹੰਸ ਕੋਟ ਉਸਤਤ ਜਾ ਕੀ ਕਰਤ ਬ੍ਰਹਿਮੰਸ ਕੋਟ ਪਰਲਉ ਉਪਤ ਨਿਮਖ ਮਾਹੇ ਕੋਟ ਗੁਣਾ ਤੇਰੇ ਗਣੇ ਨ ਜਾਹੇ ਕੋਟ ਗਿਆਨੀ ਕਥ ਹੈ ਗਿਆ ਕੋਟ ਧਿਆਨੀ ਤਰਤ ਧਿਆਨ ਕੋਟ ਤਪੀਸਰ ਤਪ ਹੀ ਕਰਤੇ ਕੋਟ मुनिसर ਮੋਨ ਮਹਿ ਰਹਤੇ ਅਵਿਗਤ ਨਾਥ ਅਗੋਚਰ ਸੁਆਮੀ ਪੂਰ ਰਹਾ ਘਟ ਅੰਤਰ ਜਾਮੀ ਜਤ ਕਤ ਦੇਖਾਂ ਤੇਰਾ ਵਾਸਾ ਨਾਨਕ ਕਉ ਗੁਰ ਕੀਓ ਪ੍ਰਗਾਸਾ ਪੈਰੋ ਮਹਲਾ ਪੰਜਵਾ ਸਤ ਗੁਰ ਮੋਕੋ ਕੀਨੋ ਦਾਨ ਅਮੋਲ ਰਤਨ ਹਰ ਦਿਨੋ ਨਾਮ ਸਹਿਜ ਬਿਨੋਦ ਚੋਜ ਅਨੰਤਾ ਨਾਨਕ ਕਉ ਪ੍ਰਭ ਮਿਲਿਓ ਅਚਿੰਤਾ ਕਹੋ ਨਾਨਕ ਕੀਰਤ ਹਰ ਸਾਚੀ ਬਹੁਰ ਬਹੁਰ ਤਿਸ ਸੰਗ ਮਨ ਰਾਚੀ ਰਹਾ ਅਚਿੰਤ ਹਮਾਰਾ ਪੋਜਨ ਭਾਉ ਅਚਿੰਤ ਹਮਾਰਾ ਲੀਚੈ ਨਾਉ ਅਚਿੰਤ ਹਮਾਰਾ ਸ਼ਬਦ ਉਧਾਰ अचिंत हमारा परे पंडार अचिंत हमारा कार्य पूरे अचिंत हमारा लथे विसुरे अचिंत हमारा बैरी मीता अचिंतो ही एहो मन वश कीता अचिंत प्रभु हम किया दिलासा अचिंत हमारी पूरन आशा अचिंत हम कहो सगल सिद्धांत अचिंत हम कहो गुरु दीनो मंत अचिंत हमारे बिन से बैर अचिंत हमारे मिटे अंधेर अचिंतो ही मन कीर्तन मीठा अचिंतो ही प्रब कट कट डीठा ਅਚਿੰਤ ਮਿਟਿਓ ਹੈ ਸਗਲੋ ਭਰਮਾ ਅਚਿੰਤ ਵਸਿਓ ਮਨ ਸੁਖ ਬਿਸਰਾਮਾ ਅਚਿੰਤ ਹਮਾਰਾ ਅਨਹਤ ਵਾਜੈ ਅਚਿੰਤ ਹਮਾਰਾ ਗੋਬਿੰਦ ਗਾਜੈ ਅਚਿੰਤ ਹਮਾਰਾ ਮਨ ਪਤੀਆਨਾ ਨੇਹ ਚਲ ਧਨੀ ਅਚਿੰਤ ਪਛਾਨਾ ਅਚਿੰਤੋ ਉਪਜਿਓ ਸਗਲ ਵਿਵੇਕਾ ਅਚਿੰਤ ਚਰੀ ਹੱਥ ਹਰ ਹਰ ਟੇਕਾ ਅਚਿੰਤ ਪ੍ਰਭੂ ਤੁਰ ਲਿਖਿਆ ਲੇਖ ਅਚਿੰਤ ਮਿਲਿਓ ਪ੍ਰਭ ਠਾਕੁਰ ਏਕ ਚਿੰਤ ਅਚਿੰਤਾ ਸਗਲੀ ਗਈ ਪ੍ਰਭ ਨਾਨਕ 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 ਮਈ ਭੈਰੋ ਬਾਣੀ ਭਗਤਾਂ ਕੀ ਕਬੀਰ ਜੀਓ ਕਰ ਪਹਿਲਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਇਹੋ ਧਨ ਮੇਰੇ ਹਰ ਕੋ ਨਾਉ ਗਾਠ ਨਾ ਬੰਧ ਵੇਚ ਨਾ ਖਾਓ ਰਹਾਉ ਨਾਉ ਮੇਰੇ ਖੇਤੀ ਨਾਉ ਮੇਰੇ ਬਾਰੀ ਭਗਤ ਕਰਉ ਜਨ ਸਰਨ ਤੁਮਾਰੀ ਨਾਉ ਮੇਰੇ ਮਾਇਆ ਨਾਉ ਮੇਰੇ ਪੂੰਜੀ ਤੁਮ ਹੈ ਛੋੜ ਜਾਨਉ ਨਹੀਂ ਦੂਜੀ ਨਾਉ ਮੇਰੇ ਬੰਧ ਪ ਨਾਉ ਮੇਰੇ ਭਾਈ ਨਾਉ ਮੇਰੇ ਸੰਗ ਅੰਤ ਹੋਏ ਸਖਾਈ ਮਾਇਆ ਮਹਿ ਜਿਸ ਰਖੈ ਉਦਾਸ ਕਹਿ ਕਬੀਰ ਹਾਉ ਤਾ ਕੋ ਦਾਸ ਨਾਂਗੇ ਆਵਨ ਨਾਂਗੇ ਜਾਨਾ ਕੋਇ ਨਾ ਰਹਿ ਰਾਜਰਾਨ ਰਾਮ ਰਾਜਾ ਨਉ ਨਿਧ ਮੇਰਾ ਸੰਪਹਿਤ ਕਲਤ ਧਨ ਤੇਰਾ ਰਹਾਉ ਆਵਤ ਸੰਗ ਨਾ ਜਾਤ ਸੰਗਾਤੀ ਕਹਾ ਭਇਓ ਦਰਬੰਧੇ ਹਾਥੀ ਲੰਕਾ ਗੜ ਸੋਨੇ ਕਾ ਭਇਆ ਮੂਰਖ ਰਾਵਨ ਕਿਆ ਲੈ ਗਿਆ ਕਹ ਕਬੀਰ ਕਿਛ ਗੁਨ ਬਿਚਾਰ ਚਲੇ ਜੁਵਾਰੀ ਦੋਇ ਹੱਥ ਚਾਰ ਮੈਲਾ ਬ੍ਰਹਮਾ ਮੈਲਾ ਇੰਦ ਰਵ ਮੈਲਾ ਮੈਲਾ ਹੈ ਚੰਦ ਮੈਲਾ ਮਲਤਾ ਇਹੋ ਸੰਸਾਰ ਇਕ ਹਰ ਨਿਰਮਲ ਜਾ ਕਾ ਅੰਤ ਨਾ ਪਾਰ ਰਹਾ ਮੈਲੇ ਬ੍ਰਹਮੰਡਾਇ ਕੈ ਈਸ ਮੈਲੇ ਨਿਸ ਬਸੁਰ ਦਿਨ ਤੀਸ ਮੈਲਾ ਮੋਤੀ ਮੈਲਾ ਹੀਰ ਮੈਲਾ ਪਵਨ ਪਾਵਕ ਅਰ ਨੀਰ ਮੈਲੇ ਸ਼ਿਵ ਸ਼ੰਕਰ ਆਮਹੇਸ ਮੈਲੇ ਸਿੱਧ ਸਾਧਕ ਅਰ ਧੇਖ ਮੈਲੇ ਜੋਗੀ ਜੰਗਮ ਜਟਾ ਸਹੇਤ ਮੈਲੀ ਕਾਇਆ ਹੰਸ ਸਮੇਤ ਕਹ ਕਬੀਰ ਤੇ ਜਨ ਪਰਵਾਨ ਨਿਰਮਲ ਤੇ ਜੋ ਰਮਹ ਜਾਨ ਮਨ ਕਰਮ ਕਾ ਕਿਬਲਾ ਕਰ ਦੇਹੀ ਬੋਲਨਹਾਰ ਪਰਮ ਗੁਰ ਏਹੀ ਕਹੋ ਰੇ ਮੁਲਾ ਬਾਗ ਨਿਵਾਜ ਇਕ ਮਸੀਤ ਦਸੇ ਦਰਵਾਜ ਰਹਾਉ ਮਿਸ ਮਿਲ ਤਮਸ ਪਰਮ ਕਦੂਰੀ ਭਾਖਲੇ ਪੰਜੈ ਹੋਏ ਸਬੂਰੀ ਹਿੰਦੂ ਤੁਰਕ ਕਾ ਸਾਹਿਬ ਏਕ ਕਹਿ ਕਰੈ ਮੁੱਲਾ ਕਹਿ ਕਰੈ ਸੇਖ ਕਹਿ ਕਬੀਰ ਹਾਉ ਭਇਆ دیਵਾਨਾ ਮੋਸਮ ਉਸ ਮਨੁਆ ਸਹਜ ਸਮਾਨਾ ਗੰਗਾ ਕੈ ਸੰਗ ਸਲਤਾ ਬਿਗਰੀ ਸੋ ਸਲਤਾ ਗੰਗਾ ਹੋਏ ਨਿਬਰੀ ਬਿਗਰਿਓ ਕਬੀਰਾ RAM ਦੋਹਾਈ ਸਾਚ ਭਇਓ ਅਨ ਕਤਹਿ ਨਾ ਜਾਈ ਰਹਾਉ ਚੰਦਨ ਕੈ ਸੰਗ ਤਰਵਰ ਬਿਗਰਿਓ ਸੋ ਤਰਵਰ ਚੰਦਨ ਹੋਏ ਨਿਬਰਿਓ 파ਰਸ ਕੈ ਸੰਗ ਤੰਬਾ ਬਿਗਰਿਓ ਸੋ ਤੰਬਾ ਕੰਚਨ ਹੋਏ ਨਿਬਰਿਓ ਸੰਤਨ ਸੰਗ ਕਬੀਰਾ ਬਿਗਰਿਓ ਸੋ ਕਬੀਰ ਰਾਮੈ ਹੋਏ ਨਿਬਰਿਓ ਮਾਥੇ ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਖਿਲਾਉ ਨਾ ਜਾਨਾ ਜਉ ਹਉ ਬਵਰਾ ਤਉ ਰਾਮ ਤੋਰਾ ਲੋਗ ਮਰਮ ਕਹਿ ਜਾਨੈ ਮੋਰਾ ਰਹਾ ਤੋਰਉ ਨਾ ਪਤੀ ਪੂਜਉ ਨਾ ਦੇਵਾ ਰਾਮ ਭਗਤ ਬਿਨ ਨਹਿ ਫਲ ਸੇਵਾ ਸਤਗੁਰ ਪੂਜਉ ਸਦਾ ਸਦਾ ਮਨਾਵ ਐਸੀ ਸੇਵ ਦਰਗਹਿ ਸੁਖ ਪਾਵੋ ਲੋਗ ਕਹ ਕਬੀਰ ਬਉਰਾਨਾ ਕਬੀਰ ਕਾ ਮਰਮ ਰਾਮ ਪਹਿਚਾਨਾ ਉਲਟ ਜਾਤ ਕੁਲ ਦੋਉ ਵਿਸਾਰੀ ਸੁਨ ਸਹਜ ਮਹਿ ਬੁਨਤ ਹਮਾਰੀ ਹਮਰਾ ਝਗਰਾ ਰਹਾ ਨ ਕੋ ਪੰਡਿਤ ਮੁਲਾ ਛਾਡੇ ਦੋ ਰਹਾ ਬੁਨ ਬੁਨ ਆਪ ਆਪ ਪਹਿਰਾਵੋ ਜੈ ਨਹੀਂ ਆਪ ਤਹਾਂ ਹੋਏ ਗਾਵੋ ਪੰਡਿਤ ਮੁਲਾ ਜੋ ਲਿਖ ਦਿਆ ਛਾੜ ਚਲੇ ਹਮ ਕਛੂ ਨਾ ਲੀਆ ਹਿਰਦੈ ਇਖਲਾਸ ਨਿਰਖਲੇ ਮੀਰਾ ਆਪ ਖੋਜ ਖੋਜ ਮਿਲੇ ਕਬੀਰਾ ਨਿਰਧਨ ਆਦਰ ਕੋਈ ਨਾ ਦੇ ਲੱਖ ਯਤਨ ਕਰੈ ਉਹ ਚਿਤ ਨਾ ਧਰੇ ਰਹਾ ਜਉ ਨਿਰਧਨ ਸਰਧਨ ਕਹਿ ਜਾਏ ਆਗੇ ਬੈਠਾ ਪੀਠ ਫਿਰਾਏ ਜੋ ਸਰਧਨ ਨਿਰਧਨ ਕਹਿ ਜਾਏ ਦਿਆ ਆਦਰ ਲੀਆ ਬੁਲਾਏ ਨਿਰਧਨ ਸਰਧਨ ਦੋਨੋਂ ਭਾਈ ਪ੍ਰਭ ਕੀ ਕਲਾ ਨਾ ਮੇਟੀ ਜਾਏ ਕਹ ਕਬੀਰ ਨਿਰਧਨ ਹੈ ਸੋਈ ਜਾ ਕੇ ਹਿਰਦੈ ਨਾਮ ਨਾ ਹੋਈ ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਨਸ ਦੇਹੀ ਪਾਈ ਇਸ ਦੇਹੀ ਕੋ ਸਿਮਰਹਿ ਦੇਵ ਸੋ ਦੇਹੀ ਭਜ ਹਰ ਕੀ ਸੇਵ ਭਜੋ ਗੋਬਿੰਦ ਪੂਲ ਮਤ ਜਾਹੋ ਮਨਸ ਜਨਮ ਕਾ ਇਹ ਹੀ ਲਾਹ ਰਹਾਉ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗ੍ਰਸੀ ਨਹੀਂ ਕਾਇਆ ਜਬ ਲਗ ਵਿਕਲ ਭਈ ਨਹੀਂ ਬਾਨੀ ਭਜ ਲੈ ਰੇ ਮਨ ਸਾਰਿੰਗ ਪਾਨੀ ਅਬ ਨਾ ਭਜਸ ਭਜਸ ਕਬ ਭਾਈ ਆਵੈ ਅੰਤ ਨਾ ਭਜਿਆ ਜਾਈ ਜੋ ਕਿਛ ਕਰਹਿ ਸੋਈ ਅਬ ਸਾਰ ਫਿਰ ਪਛਤਾਹੋ ਨਾ ਪਾਵਹੁ ਪਾਰ ਸੋ ਸੇਵਕ ਜੋ ਲਾਇਆ ਸੇਵ ਤਿਨਹੀ ਪਾਏ ਨਿਰੰਜਨ ਦੇਵ ਗੁਰ ਮਿਲ ਤਾਕੇ ਖੁੱਲੇ ਕਪਾਟ ਬਹੁਰ ਨ ਆਵੈ ਜੋਨੀ ਬਾਟ ਇਹੀ ਤੇਰਾ ਔਸਰ ਇਹ ਤੇਰੀ ਬਾਰ ਕਟ ਪੀਤਰ ਤੂ ਦੇਖ ਵਿਚਾਰ ਕਹਿਤ ਕਬੀਰ ਜੀਤ ਕੈ ਹਾਰ ਬਹੁ ਵਿਦ ਕਹਿਓ ਪੁਕਾਰ ਪੁਕਾਰ ਸਿਵ ਕੀ ਪੁਰੀ ਬਸੈ ਬੁੱਧ ਸਾਰ ਤਹਿ ਤੁਮ ਮਿਲ ਕੈ ਕਰਹੁ ਵਿਚਾਰ ਈਤ ਊਤ ਕੀ ਸੋਜੀ ਪਰ ਕਉਨ ਕਰਮ ਮੇਰਾ ਕਰ ਕਰ ਮਰੈ ਨਿਜ ਪਦ ਉਪਰ ਲਾਗੋ ਧਿਆਨ ਰਾਜਾ RAM ਨਾਮ ਮੋਰਾ ਬ੍ਰਹਮ ਗਿਆਨ ਰਹਾਉ ਮੂਲ ਦਵਾਰੈ ਬੰਧਿਆ ਬੰਧ ਰਵ ਉਪਰ ਗਹਿ ਰੱਖਿਆ ਚੰਦ ਪਛਮ ਦਵਾਰੈ ਸੂਰਜ ਤਪੈ ਮੇਰ ਡੰਡ ਸਿਰ ਉਪਰ ਬਸੈ ਪਛਮ ਦਵਾਰੇ ਕੀ ਸਿਲ ਓੜ ਤਹਿ ਸਿਲ ਉਪਰ ਖਿੜਕੀ ਔਰ ਖਿੜਕੀ ਉਪਰ ਦਸਵਾਂ ਦਵਾਰ ਕਹਿ ਕਬੀਰ ਤਾ ਕਾ ਅੰਤ ਨਾ ਪਾਰ ਸੋ ਮੁੱਲਾ ਜੋ ਮਨ ਸਿਉ ਲਰੈ ਗੁਰ ਉਪਦੇਸ ਕਾਲ ਸਿਉ ਜੁਰੈ ਕਾਲ ਪੁਰਖ ਕਾ ਮਰਦੈ ਮਾਨ ਤਿਸ ਮੁੱਲਾ ਕੋ ਸਦਾ ਸਲਾਮ ਹੈ ਹਜੂਰ ਕਤ ਦੂਰ ਬਤਾਵੋ ਦੁੰਦਰ ਬੰਧੋ ਸੁੰਦਰ ਪਾਵੋ ਰਹਾਓ ਕਾਜੀ ਸੋ ਜੋ ਕਾਇਆ ਵਿਚਾਰੈ ਕਾਇਆ ਕੀ ਅਗਨ ਬ੍ਰਹਮ ਪਰ ਜਾਰੈ ਸੁਪਨੈ ਬਿੰਦ ਨਾ ਦੇਈ ਝਰਨਾ ਤਿਸ ਕਾਜੀ ਕੋ ਜਰਾ ਨ ਮਰਨਾ ਸੋ ਸੁਲਤਾਨ ਜੋ ਦੋਏ ਸਰ ਤਨੈ ਬਾਹਰ ਜਾਤਾ ਪੀਤਰ ਆਣ ਗਗਨ ਮੰਡਲ ਮਹਿ ਲਸ਼ਕਰ ਕਰੈ ਸੋ ਸੁਲਤਾਨ ਛਤ੍ਰ ਸਿਰ ਧਰੈ ਜੋਗੀ ਗੋਰਖ ਗੋਰਖ ਕਰੈ Hindu RAM ਨਾਮ ਉਚਰੈ ਮੁਸਲਮਾਨ ਕਾ ਏਕ ਖੁਦਾਏ ਕਬੀਰ ਕਾ ਸਵਾਮੀ ਰਹਾ ਸਮਾਈ ਮਹੱਲਾ ਪੰਜਵਾ ਜੋ ਪਥਰ ਕੋ ਕਹਤੇ ਦੇਵ ਤਾਂ ਕੀ ਬਿਰਥਾ ਹੋਵੈ ਸੇਵ ਜੋ ਪਥਰ ਕੀ ਪਾਈ ਪਾਏ ਤਿਸ ਕੀ ਹਾਲ ਅਜਾਈ ਜਾਏ ਠਾਕੁਰ ਹਮਰਾ ਸਦ ਬੋਲਨਤਾ ਸਰਬ ਜੀਆਂ ਕੋ ਪ੍ਰਭ ਦਾਨ ਦੇਤਾ ਰਹਾਉ ਅੰਤਰ ਦੇਉ ਨਾ ਜਾਣੈ ਅੰਧ ਭ੍ਰਮ ਕਾ ਮੋਹਿਆ ਪਾਵੈ ਫੰਦ ਨਾ ਪਾਥਰ ਬੋਲੈ ਨਾ ਕਿਛ ਦੇ ਫੋਕਟ ਕਰਮ ਨਹਿ ਫਲ ਹੈ ਸੇਵ ਜੇ ਮਿਰਤਕ ਕਉ ਚੰਦਨ ਚੜਾਵੈ ਉਸਤੇ ਕਹੋ ਕਵਨ ਫਲ ਪਾਵੈ ਜੇ ਮਿਰਤਕ ਕਉ ਬਿਸਟਾ ਮਾਹੇ ਰੁਲਾਈ ਤਾ ਮਿਰਤਕ ਕਾ ਕਿਆ ਕਟ ਜਾਈ ਕਹਿਤ ਕਬੀਰ ਹਾਉ ਕਹਾਉ ਪੁਕਾਰ ਸਮਝ ਦੇਖ ਸਾਕਤ ਗਾਵਾਰ ਦੂਜੈ ਭਾਏ ਬਹੁਤ ਘਰ ਗਾਲੇ RAM ਭਗਤ ਹੈ ਸਦਾ ਸੁਖਾਲੇ ਜਲ ਮਹਿਮੀਨ ਮਾਇਆ ਕੇ ਬਿਧੇ ਦੀਪਕ ਪਤੰਗ ਮਾਇਆ ਕੇ ਛੇਦੇ ਕਾਮ ਮਾਇਆ ਕੁੰਚਰ ਕਉ ਬਿਆਪੈ ਭਉਂਗਮ ਪ੍ਰਿੰਗ ਮਾਇਆ ਮਹਿ ਖਾਪੇ ਮਾਇਆ ਐਸੀ ਮੋਹਨੀ ਭਾਈ ਜੇ ਤੇ ਜੀ ਤੇ ਤੇ ਡਹਿਕਾਈ ਰਹਾ ਪੰਖੀ ਮ੍ਰਿਗ ਮਾਇਆ ਮਹਿ ਰਾਤੇ ਸਕਰ ਮੱਖੀ ਅਦਿਕ ਸੰਤਾਪੇ ਤੁਰੇ ਉਸਟ ਮਾਇਆ ਮਹ ਭੇਲਾ ਸਿੱਧ ਚੌਰਾਸੀ ਮਾਇਆ ਮਹ ਖੇਲਾ ਛੇ ਜਤੀ ਮਾਇਆ ਕੇ ਬੰਦਾ ਨਵੇਂ ਨਾਥ ਸੂਰਜ ਅਰ ਚੰਦਾ ਤਪੇ ਰਖੀ ਸਰ ਮਾਇਆ ਮਹ ਸੂਤਾ ਮਾਇਆ ਮਹ ਕਾਲ ਅਰ ਪੰਜ ਦੂਤਾ ਸੁਆਨ ਸਿਆਲ ਮਾਇਆ ਮਹਿ ਰਾਤਾ ਬੰਦਰ ਚੀਤੇ ਅਰ ਸਿੰਘਾਤਾ ਮਾਂਜਰ ਗੱਡਰ ਅਰ ਲੂਬਰਾ ਬਿਰਖ ਮੂਲ ਮਾਇਆ ਮਹਿ ਪਰਾ ਮਾਇਆ ਅੰਤਰ ਪੀਨੇ ਦੇਵ ਸਾਗਰ ਇੰਦਰਾ ਅਰ ਤਰਤੇਵ ਕਹਿ ਕਬੀਰ ਜਿਸ ਉਦਰ ਤਿਸ ਮਾਇਆ ਤਬ ਛੂਟੇ ਜਦ ਸਾਧੂ ਪਾਇਆ ਜਦ ਲਗ ਮੇਰੀ ਮੇਰੀ ਕਰ ਤਬ ਲਗ ਕਾਜ ਏਕ ਨਹੀਂ ਸਰ ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰਹਿ ਆਏ ਐਸਾ ਗਿਆਨ ਵਿਚਾਰ ਮਨਾ ਹਰ ਕੀ ਨਾ ਸਿਮਰੋ ਦੁਖ ਭੰਜਨਾ ਰਹਾਵ ਜਬ ਲਗ ਸਿੰਘ ਰਹਿ ਬਨ ਮਾਹੇ ਤਬ ਲਗ ਬਨ ਫੂਲੇ ਹੀ ਨਾਹੇ ਜਬ ਹੀ ਸਿਆਰ ਸਿੰਘ ਕੋ ਖਾਏ ਫੂਲ ਰਹੀ ਸਗਲੀ ਬਨ ਰਾਏ ਜੀਤੋ ਬੁੜੈ ਹਾਰੋ ਤਰੈ ਗੁਰ ਪ੍ਰਸਾਦੀ ਪਾਰ ਉਤਰੈ ਦਾਸ ਕਬੀਰ ਕਹੈ ਸਮਝਾਏ ਕੇਵਲ ਰਾਮ ਰਹ ਹੋ ਲਿਵ ਲਾਏ ਸਤਰ ਸੈ ਸਲਾਰ ਹੈ ਜਾ ਕੇ ਸਵਾ ਲੱਖ ਪੈ ਕੰਬਰ ਤਾਂ ਕੇ ਸੇਖ ਜੋ ਕਹੀਐ ਕੋਟ 88 56 ਕੋਟ ਜਾ ਕੇ ਖੇਲ ਖਾਸੀ ਮੋ ਗਰੀਬ ਕੀ ਕੋ ਗੁਜਰਾਵੈ ਮਜਲਸ ਦੂਰ ਮਹਿਲ ਕੋ ਪਾਵੇ ਰਹਾਉ 33 ਕਰੋੜੀ ਹੈ ਖੇਲ ਖਾਨਾ 84 ਲੱਖ ਫਿਰੈ دیਵਾਨਾ ਬਾਬਾ ਆਦਮ ਕੋ ਕਿਛ ਨਦਰ ਦਿਖਾਈ ਓਨ ਵੀ ਪਿਸਤ ਕਨੇਰੀ ਪਾਈ ਦਿਲ ਖਲ ਹਲ ਜਾਕੈ ਜਰਦ ਰੂਬਾਨੀ ਛੋੜ ਕਤੇਵ ਕਰੈ ਸੈਤਾਨੀ ਦੁਨੀਆ ਦੋਸ ਰੋਸ ਹੈ ਲੋਈ ਆਪਣਾ ਕੀਆ ਪਾਵੈ ਸੋਈ ਤੁਮ ਦਾਤੇ ਹਮ ਸਦਾ ਭਿਖਾਰੀ ਦੇਉ ਜਵਾਬ ਹੋਏ ਬਜਗਾਰੀ ਦਾਸ ਕਬੀਰ ਤੇਰੀ ਪਨ ਹੈ ਸਮਾਨਾ ਪਿਸਤ ਨਜ਼ੀਕ ਰਾਖ ਰਹਿਮਾਨਾ ਸਭ ਕੋਈ ਚਲਨ ਕਹਿਤ ਹੈ ਉਹਾ ਨਾ ਜਾਣੋ ਬੈਕੁੰਠ ਹੈ ਕਹਾ ਰਹਾਉ ਆਪ ਆਪ ਕਾ ਮਰਮ ਨਾ ਜਾਣਾ ਬਾਤਨ ਹੀ ਬੈਕੁੰਠ ਬਖਾਨਾ ਜਬ ਲਗ ਮਨ ਬੈਕੁੰਠ ਕੀ ਆਸ ਤਬ ਲਗ ਨਾਹੀ ਚਰਨ ਨਿਵਾਸ ਖਾਈ ਕੋਟ ਨਾ ਪਰਲ ਪਗਾਰਾ ਨਾ ਜਾਣੋ ਬੈਕੁੰਠ ਦਵਾਰਾ ਕਹ ਕਮੀਰ ਅਬ ਕਹੀਐ ਕਾਹੇ ਸਾਧ ਸੰਗਤ ਬੈਕੁੰਠ ਆਹੇ ਕਿਉ ਲੀਜੈ ਗੜ ਬੰਕਾ ਭਾਈ ਦੋਵਰ ਕੋਟ ਅਰ ਤੇਵਰ ਖਾਈ ਰਹਾ ਪੰਜ 25 ਮੋਹ ਮਦ ਮਤਸਰ ਆਡੀ ਪਰਬਲ ਮਾਇ ਜਨ ਗਰੀਬ ਕੋ ਜੋਰ ਦਾ ਪਹੁੰਚੈ ਕਹਾ ਕਰਉ ਰਗੁਰਾਇ ਕਾਮ ਕੇ ਵਾਰੀ ਦੁਖ ਸੁਖ ਦਰਵਾਨੀ ਪਾਪ ਪੁੰਨ ਦਰਵਾਜਾ ਕ੍ਰੋਧ ਪ੍ਰਧਾਨ ਮਹਾ ਬਡ ਦੁੰਦਰ ਸਹਿ ਮਨ ਮਾਵਾਸੀ ਰਾਜਾ ਸਵਾਦ ਸੁਨਾ ਟੋਪ ਮਮਤਾ ਕੋ ਕੋ ਬੁੱਧ ਕਮਾਨ ਚੜਾਈ ਤਿਸਨਾ ਤੀਰ ਰਹੇ ਘਟ ਪੀਤਰ ਇਉ ਗੱਡ ਲਿਓ ਨਾ ਜਾਈ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ ਬ੍ਰਹਮ ਅਗਨ ਸਹਿ ਜੇ ਪਰ ਜਾਲੀ ਇਕ ਕਹਿ ਚੋਟ ਸਜਾਇਆ ਸਤ ਸੰਤੋਖ ਲੈ ਲਰਨੇ ਲਾਗਾ ਤੋਰੇ ਦੋਏ ਦਰਵਾਜਾ ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕਰਿਓ ਗੱਢ ਕੋ ਰਾਜਾ ਭਗਵਤ ਪੀਰ ਸਖਤ ਸਿਮਰਨ ਕੀ ਕਟੀ ਕਾਲ ਭੈ ਫਾਸੀ ਦਾਸ ਕਮੀਰ ਚੜਿਓ ਗੜ ਉਪਰ ਰਾਜ ਲਿਓ ਅਬਿਨਾਸੀ ਗੰਗ ਗੁਸਾਇਨ ਗਹਿਰ ਗੰਭੀਰ ਜੰਜੀਰ ਬੰਦ ਕਰ ਖਰੇ ਕਬੀਰ ਮਨ ਨਾ ਡਿਗੈ ਤਨ ਕਾਹੇ ਕੋ ਡਰਾਏ ਚਰਨ ਕਮਲ ਚਿਤ ਰਹਿਓ ਸਮਾਏ ਰਹਾਓ ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ ਮ੍ਰਿਗਛਾਲਾ ਪਰ ਬੈਠੇ ਕਬੀਰ ਕਹਿ ਕੰਬੀਰ ਕੋਊ ਸੰਗ ਨਾ ਸਾਥ ਜਲ ਥਲ ਰਾਖਨ ਹੈ ਰਗੁਨਾਥ ਭੈਰੋ ਕਬੀਰ ਜੀਓ ਅਸ਼ਟਪਦੀ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਗਮ ਦ੍ਰਗਮ ਗੜ ਰਚਿਓ ਬਾਸ ਜਮਹ ਜੋਤ ਕਰੇ ਪ੍ਰਗਾਸ ਬਿਜਲੀ ਚਮਕੈ ਹੋਏ ਆਨੰਦ ਜਹੇ ਪੌੜੇ ਪ੍ਰਭ ਬਾਲ ਗੋਬਿੰਦ ਇਹੋ ਜੀਉ ਰਾਮ ਨਾਮ ਲਿਵ ਲਾਗੈ ਜਰਾ ਮਰਨ ਛੂਟੈ ਭ੍ਰਮ ਭਾਗੈ ਰਹਾਉ ਅਬਰਨ ਬਰਨ ਸਿਉ ਮਨ ਹੀ ਪ੍ਰੀਤ ਹਉ ਮੈਂ ਗਾਵਨ ਗਾਵਹਿ ਗੀਤ ਅਨਹਦ ਸਬਦ ਹੋਤ ਚੁਨਕਾਰ ਜਿਹ ਪੌੜੇ ਪ੍ਰਭ ਸ੍ਰੀ ਗੋਪਾਲ ਮੰਡਲ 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 ਮੰਡਾ ਤ੍ਰਯ ਅਸਥਾਨ ਤੀਨ ਤ੍ਰਹਿ ਖੰਡਾ ਅਗਮ ਅਗੋਚਰ ਰਹਾ ਅਭ ਅੰਤ ਪਾਰ ਨਾ ਪਾਵੇ ਕੋ ਤਰਨੀ ਤਰਮੰਤ ਕਦਲੀ ਪਉਪ ਧੂਪ ਪਰਗਾਸ ਰਜ ਪੰਕਜ ਮੈਂ ਲੀਓ ਨਿਵਾਸ ਦਵਾਦਸ ਦਲ ਅਭ ਅੰਤਰਮੰਤ ਜੈ ਪਉੜੇ ਸ੍ਰੀ ਕਮਲਾ ਕੰਤ अर्ध उर्द मुख लागो कास सुन मंडल मह कर परगास ऊहा सूरज नाही चांद आद निरंजन करय आनंद सो ब्रह्मांड पिंड सो जान मान सरोवर कर स्नान सो हंसो जाको है जाप जाको लिपत ना होए पुनर पाप ਬਰਨ ਬਰਨ ਕਾਮ ਨਹੀਂ ਛਾਮ ਅਵਰ ਨ ਪਾਈਐ ਗੁਰ ਕੀ ਸਾਮ ਟਾਰੀ ਨ ਟਰੈ ਆਵੈ ਨਾ ਜਾਏ ਸੁੰ ਸਹਜ ਮੈਂ ਰਹੇਉ ਸਮਾਏ ਮਨ ਮੱਧੇ ਜਾਣੈ ਜੇ ਕੋਏ ਜੋ ਬੋਲੇ ਸੋ ਆਪੈ ਹੋਏ ਜੋਤ ਮੰਤਰ ਮਨ ਅਸਥਿਰ ਕਰੈ ਕਹ ਕਬੀਰ ਸੋ ਪ੍ਰਾਨੀ ਤਰੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ